सजनों, बेलियों, मित्रों, शिकारियों, पाकिस्तानियों और पूरी दुनिया शौक शिकार ना तलक रखने वाले बेलियो, सारे बेलियां नू मैं सलाम अर्ज कर रहा। बेलियो, अज मैं सरदार फुआद गुजर साहब के डेरे ते हां हाफजाबाद। इन्होंने कल और अज बहुत बड़े पाकिस्तान की तारीख के दो मैच मुनक्कद किए, कंप्लीट किए। सारे बेली, सारा शौक शिकार पाकिस्तान चो आया। इन्होंने बहुत अच्छी मेजबानी की, बहुत अच्छे खाने खिलाए, सारिआं नूं वेलकम किया, सारिआं नूं इज्जत दित्ती, मज़ा आ गया। इन्होंने कल का मैच जनाब चौधरी अल्लाह दित्ता नंबरदार सदर पाकिस्तान कश्मीर पैंथर ग्रुप बामुकाबला पाक इतिहाद ग्रुप सरदार इमरान भाईजान और पीके इंसाफ ग्रुप सदर मून डब साहब, ये उन्हों का मैच सी। वह भी इन्होंने अपनी जिम्मेदारी कमाल मुहब्बतों का मुजहरा किया, वो मैच भी कराया, अज अपना मैच भी कराया। तो लोग कन्ना ताई खुश होकर गए, लोगों नू बेधड़क खुले दिल ना बैठ के शौक शिकार देखना पसंद है और लोगों की यह ख्वाहिश पूरी हुई। फुआद भाई अल्लाह खुश रखे जी, मजा आ गया जी। सर, कश्मीर तो आए लोग, चौधरी अल्लाह दित्ता नंबरदार साहब, चौधरी तौफीक ऑफ छपरा, अजहर पहलवान भट्टी, चौधरी परवेज इकबाल पोठा, चौधरी रियाज सुरखी। फुआद भाई, कश्मीर से आए हुए लोग बहुत खुश गए। भाई इंग्लैंड से, यूरोप से आते हैं कश्मीर के शिकारी भाई, वो बहुत प्यारे हैं। अगर शौक हो जाए बहुत अच्छा वाला तो दिल खुश हो जाता है, और वो उनका दिल भी खुश हो गया। कश्मीर के लोग चौधरी अल्लाह दित्ता नंबरदार की सरबराही में, उनकी जेर सरपरस्ती आए, बहुत अच्छा मैच उन्होंने विन किया, लोगों ने बहुत मैच को एंजॉय किया। सर, मेरे से भी चौधरी अल्लाह दित्ता नंबरदार साहब ने आपको अप्रिशिएट किया, आपकी तारीफ की। तारीफें तो सब अल्लाह पाक ही हैं, लेकिन अच्छा इंसान, अच्छा दोस्त बहुत जरूरी है जी। कश्मीरी बड़े राजी गए सर, इतने तो रोशनी पाओ, थोड़े नाल भी कोई गलबात हुई जी। वीर साहब, मेन जिहड़ी चीज तुसी जिक्र किया शुरू दे विच कि मेहमान आए, सब तो पहला मैं जिक्र करा, सब तो पहला उह जिक्र करांगा कि तुसी कहा कि जी उन्हां खाने खिलाए, इहदे ते मेरा इतराज है। हर बंदे ने अपना रिजक पानी नाल लैके आंदा है, उन्हें अपने मुकद्दर लैने होंदे ने। इह पंजाब दी सकाफत है, तुसी आम डेरे ते भी चले जाओ ना जी जी, ਉਹ ਤੁਹਾਨੂੰ ਜੋ ਉਹਦੇ ਕੋਲ ਮਿੱਸੀ ਲੋਣੀ ਹੋਏਗੀ ਉਹ ਤੁਹਾਨੂੰ ਖਵਾਏਗਾ ਜੀ ਜੀ। ਜਿਹੜੇ ਖਾਨਦਾਨੀ ਲੋਕ ਹੁੰਦੇ ਨੇ ਉਹ ਜਾ ਕੇ ਚਟਨੀ ਨਾਲ ਵੀ ਖਾਣਾ ਖਾ ਕੇ ਚਲੇ ਜਾਣਗੇ, ਉਹਦੀ ਕਰਨਗੇ ਤਾਰੀਫ। ਕੀ ਬਾਤ! ਤੇ ਜਿਹੜੇ ਕਮ ਜ਼ਰਫ ਨੇ ਉਹਨਾਂ ਨੂੰ ਤੁਸੀਂ ਸੋਨੇ ਦਾ ਲਵਾਲਾ ਵੀ ਦੇ ਦਿਓ, ਉਹਨਾਂ ਜਾ ਕੇ ਤੁਹਾਡੀ ਤਾਰੀਫ ਕੋਈ ਨੀ ਕਰਨੀ ਜੀ ਜੀ। ਕਸ਼ਮੀਰ ਵਾਲੇ ਜਿਹੜੇ ਸਾਡੇ ਦੋਸਤ ਅਬਾਬ ਨੇ ਜਿਤਨੇ ਨੇ बार बार शुक्रिया अदा कर रहे। मैं उन्होंने कह दी है तुहाडा अपना घर है, साडी सकाफत है, तुसी मैनू सुबह साढ़े पांच बजे जगाया, तो जाहिर कोई प्रॉब्लम सी तो जगाया ना फोन करके जी जी। आसम गुजर साहब मेरे दोस्त ने उन्होंने मैनू फोन किया कि दित्ता नंबरदार साहब तुहानू कॉल कर रहे ने, उधर नूर डब साहब कॉल कर रहे ने, साडे वास्ते परेशानी बन गई जी जी। मैं उन्होंने बिला झिझक मैं क्या तुसी परेशानी बन गई तो आ जाओ। क्या बात है, एदे विच केड़ा मसला है ना, अगर तुहानू ऐसा कोई मसला बन गया तो तुसी आ जाओ कर लैने आ, क्योंकि मेन शौक शिकार दे विच सब तो वड्डी प्रॉब्लम होंदी है कि जिहड़े शायकीन आए होंदे ने ओह बड़ी बड़ी दूरों, किसे कोल किराया होंदा है, किसे कोल नहीं होंदा, कोई बसां ते आ रहा ट्रैवल करके, कोई पेट्रोल खर्च करके आ रहा, पूरे पाकिस्तान तो बल्कि पूरे वर्ल्ड तो लोग आए होंदे ने जी जी। अगर वो मैच ना होए और मायूस हो जाए उस बड़ी जड़ा ना बदमजगी होंदी है, और पूरे शौक शिकार दे तुसी ते जानदे हो कि दिल दुखदा है, दुखदा है। मैं कह जी तुसी आ जाओ, शाह जी इत्थे मसला मैच दा नहीं, इथे मसला होंदा जिहड़ा उहदे विच फेमस जोड़ लड़ रहा होंदा। आम मैच ते हो जांदे ने जी, जिथे फेमस जोड़ लड़ रहा होए ना उथे बड़ियां जिम्मेदारियां लैणियां पैंदियां। क्या बात!
ਉੱਥੇ ਅਗਰ ਮੈਚ ਦੇ ਵਿੱਚ ਕੋਈ ਬਦਮਜ਼ਗੀ ਪੈਦਾ ਹੁੰਦੀ ਜਾਂ ਕੋਈ ਹੁੰਦਾ ਉਹ ਵੀ ਸਾਰਾ ਬਲੇਮ ਮੇਰੇ ਤੇ ਆਣਾ ਸੀ ਜੀ ਬਾਈ ਐਵੇਂ ਉਹ ਮੈਂ ਸਾਰੇ ਰਿਸਕ ਲੈ ਕੇ ਆਪਣੀ ਜ਼ਾਤ ਦੇ ਉੱਤੇ ਲੈ ਕੇ ਮੈਂ ਉਹਨਾਂ ਨੂੰ ਕੰਪਲੀਟ ਕਰਾਇਆ ਜੀ ਮੈਚ ਨੂੰ ਜੀ ਔਰ ਪਾਕਿਸਤਾਨ ਦਾ ਅੱਛਾ ਜੋੜ ਲੜਿਆ ਉਹਦੇ ਵਿੱਚ 10 ਲੱਖ ਬਾ ਮੁਕਾਬਲਾ ਬਿਲੋ ਬਿਲੋ ਕਿਆ ਬਾਤ ਹੈ ਸਾਡੇ ਵਾਸਤੇ ਇਜਾਜ਼ ਦੀ ਗੱਲ ਹੈ ਕਿ ਅਸੀਂ ਉਹਦੀ ਮਹਿਮਾਨ ਨਵਾਜ਼ੀ ਕੀਤੀ ਮੇਜ਼ਬਾਨੀ ਕੀਤੀ ਉਹਦੀ ਗੁੱਡ ਔਰ ਸਾਡੇ ਤੋਂ ਮਹਿਮਾਨ ਰਾਜ਼ੀ ਹੋ ਗਏ ਕਿਆ ਬਾਤ ਮੇਨ ਚੀਜ਼ ਤੇ ਹੈ ਉਹ ਤੁਹਾਡੇ ਕੋਲ ਮਹਿਮਾਨ ਆਵੇ ਔਰ ਰਾਜ਼ੀ ਹੋ ਕੇ ਜਾਵੇ ਅਸਲ ਤੇ ਮਕਸਦ ਹੈ ਖਿਦਮਤ ਕੀਤੀ ਦਾ ਮੁੱਲ ਪੈ ਗਿਆ ਜੀ ਔਰ ਦੂਸਰਾ ਜਦੋਂ ਕਸ਼ਮੀਰੀ ਜਿੱਤਦੇ ਨੇ ਤੇ ਉਹ ਤੇ ਫਿਰ ਬੜੇ ਭੰਗੜੇ ਸ਼ੰਗੜੇ ਤੁਸੀਂ ਦੇਖਿਆ ਹੀ ਦੇਖਿਆ ਜੀ ਦੇਖਿਆ ਅਸੀਂ ਉਹਨੂੰ ਇੰਜੋਏ ਕਰਨੇ ਆ ਐਂਟਰਟੇਨਮੈਂਟ ਉਹ ਮੈਨੂੰ ਬੜੀ ਖੁਸ਼ੀ ਹੋਈ ਕਿ ਦਿੱਤਾ ਨੰਬਰਦਾਰ ਸਾਹਿਬ ਮੇਰੇ ਦੋਸਤ ਵੀ ਨੇ ਜੀ ਬਹੁਤ ਅੱਛੇ ਇਨਸਾਨ ਨੇ ਜੀ ਸਰਦਾਰ ਇਮਰਾਨ ਸਾਹਿਬ ਬਹੁਤ ਅੱਛੇ ਇਨਸਾਨ ਗੁੱਡ ਮੂਨ ਡੱਬ ਸਾਹਿਬ ਬਹੁਤ ਅੱਛੇ ਇਨਸਾਨ ਭਾਈ ਹੈ ਜੀ ਭਾਈ ਨੇ ਔਰ ਬਹੁਤ ਗ੍ਰੇਟ ਪਰਸਨ ਜੀ ਲਿਖੇ ਸੁਲਝੇ ਬੰਦੇ ਜੀ ਜਿਸ ਟਾਈਮ ਇਹ ਲੋਕ ਤੁਹਾਨੂੰ ਮੈਂ ਫੋਨ ਕਰਨ ਔਰ ਤੁਹਾਡਾ ਤੁਹਾਨੂੰ ਮੇਜ਼ਬਾਨੀ ਦਾ ਕਹਿਣ ਦੇਣ ਤੇ ਫਿਰ ਪਿੱਛੇ ਗੱਲ ਕੋਈ ਨੀ ਰਹਿ ਜਾਂਦੀ ਸਾਡੇ ਕੋਲ ਇਨਕਾਰ ਹੀ ਨਹੀਂ ਹੁੰਦਾ ਅਸੀਂ ਆਪਣੀ ਜਾਨ ਤੇ ਖੇਡ ਕੇ ਆਪਣੇ ਰਿਸਕ ਲੈ ਕੇ ਵੀ ਉਹਨਾਂ ਨੂੰ ਅਗਰ ਨਾ ਐਂਟਰਟੇਨਮੈਂਟ ਦਾ ਮੌਕਾ ਦੇਈਏ ਤੇ ਫਿਰ ਇਹ ਵੀ ਕੋਈ ਗੱਲ ਨਾ ਹੋਈ ਮੈਂ ਇੱਥੇ ਤੱਕ ਵੀ ਸੋਚਿਆ ਸੀ ਕਿ ਅਗਰ ਮੇਰਾ ਮੈਚ ਹੁੰਦਾ ਜਾਂ ਨਹੀਂ ਹੁੰਦਾ ਕੋਈ ਗੱਲ ਨਹੀਂ ਯਾਰ ਇਹਨਾਂ ਨੇ ਰਿਕੁਐਸਟ ਕੀਤੀ ਹੈ ਤੇ ਇਹਨਾਂ ਦਾ ਕੰਮ ਹੋਣਾ ਚਾਹੀਦਾ ਬੰਦੇ ਬੇਲੀਆਂ ਦੇ ਭੀੜੇ ਪੱਟਦੇ ਆ ਜੀ ਬਿਲਕੁਲ ਤੁਸੀਂ ਬਹੁਤ ਬੜੀ ਜ਼ਿੰਮੇਵਾਰੀ ਲਈ ਜੀ ਔਰ ਉਹ ਪੂਰੀ ਕੀਤੀ ਜੀ 10 ਲੱਖਿਆ ਕਿੰਗ ਕੌਂਗ ਚੌਧਰੀ ਰਿਆਜ਼ ਹੁਸੈਨ ਸੁਰੱਖੀ ਵਾਲਾ ਚੌਧਰੀ ਪਰਵੇਜ਼ ਇਕਬਾਲ ਆਫ ਪੋਠਾ ਸ਼ੇਰ ਉਹਨਾਂ ਵਾਲਾ ਬਾ ਮੁਕਾਬਲਾ ਬਿਲੂ ਉਸਦੇ ਮਾਲਕ ਖਾਨ ਅਬਦੁਲ ਕਯੂਮ ਖਾਨ ਸਾਹਿਬ ਉਹ ਜੋੜ ਲੋਕਾਂ ਨੂੰ ਦੇਖਣ ਨੂੰ ਮਿਲਿਆ ਤੁਹਾਡੇ ਪਿੰਡ ਦੀ ਚੱਕ ਗੁਜਰਾਂ ਲੋਕਾਂ ਨੇ ਬਹੁਤ ਇੰਜੋਏ ਕੀਤਾ ਬਲਕਿ ਲੋਕਾਂ ਨੇ 2 ਦਿਨ 2 ਮੈਚ ਇੰਜੋਏ ਕੀਤੇ ਰੱਜ ਕੇ ਗਏ ਸ਼ੌਕ ਸ਼ਿਕਾਰ ਨਾਲ ਮਜ਼ਾ ਆ ਗਿਆ ਜੀ ਤੇ ਇਹ ਬੇਲੀ ਬੇਲੀਆਂ ਦੀ ਖਾਤਰ ਬੜੇ ਬੜੇ ਜ਼ਿੰਮੇਦਾਰੀਆਂ ਚੱਕ ਲੈਂਦੇ ਔਰ ਉਹ ਤੁਸੀਂ ਚੱਕੀ ਅੱਲਾ ਨੇ ਕਾਮਯਾਬੀ ਦਿੱਤੀ ਮਜ਼ਾ ਆ ਗਿਆ ਚਸ ਆ ਗਈ ਅੱਗੇ ਨਾਲੋਂ ਵੱਧ ਆ ਗਈ ਜਿਨ੍ਹਾਂ ਦੇ ਲਈ ਮਜ਼ੀਦ ਕੋਈ ਤੁਸੀਂ ਪੁੱਛੋ ਕੀ ਗੱਲ ਸਰ ਪਾਕਿਸਤਾਨ ਚ ਤੁਹਾਡੀ ਸ਼ੌਕ ਸ਼ਿਕਾਰ ਦੀ ਬਲੱਡ ਲਾਈਨ ਪਸੰਦੀਦਾ ਕਿਹੜੀ ਹੈ ਜੀ ਸਰਦਾਰ ਫਵਾਦ ਦੀ ਆਪਣੀ ਬਲੱਡ ਲਾਈਨ ਜਿਹੜੀ ਜਾਨਵਰ ਇਸ ਟਾਈਮ ਮੌਜੂਦ ਨੇ ਇਹਨਾਂ ਨੂੰ ਮੈਂ ਅੱਗੇ ਚਲਾਵਾਂਗਾ ਔਰ ਇਹ ਮੇਰੀ ਪਸੰਦੀਦਾ ਇਸ ਟਾਈਮ ਮੈਂ ਸਾਰੇ ਸ਼ਿਕਾਰੀਆਂ ਨੂੰ ਮੇਰੇ ਜਾਨਵਰਾਂ ਕੁੱਟਿਆ ਵੀ ਹੈ ਤੇ ਫਿਰ ਮੈਂ ਉਹਨਾਂ ਦੀ ਬਲੱਡ ਲਾਈਨ ਨੂੰ ਕਿਸ ਤਰ੍ਹਾਂ ਮੰਨ ਲਵਾਂ ਗੁੱਡ ਸਰ ਪ੍ਰਾਣੀ ਜਿਹੜੀ ਪਾਕਿਸਤਾਨ ਚ ਆਖਰ ਆਪਣੇ ਤੁਹਾਡੇ ਜਿਹੜੇ ਜ਼ਾਤੀ ਜਾਨਵਰ ਹੈ ਇਹ ਵੀ ਤਾਂ ਪਾਕਿਸਤਾਨ ਦੇ ਬੁਲੀ ਮੈਂ ਬਲੱਡ ਲਾਈਨ ਚ ਅੱਗੇ ਆਏ ਨਾ ਜੀ ਦੇਖੋ ਜੀ ਪੀਰ ਸਾਹਿਬ ਮੈਂ ਮਿਸਾਲ ਦੇ ਕੇ ਗੱਲ ਕਰ ਰਿਹਾ ਵੈਸੇ ਕਿਸੇ ਦਾ ਮਕਸਦ ਕਿਸੇ ਨੂੰ ਇਹ ਨਹੀਂ ਕਿ ਉਹ ਬਲੱਡ ਲਾਈਨ ਅੱਛੀ ਨਹੀਂ ਆ ਉਹ ਅੱਛੀ ਤੁਸੀਂ ਇਹ 2 ਮੈਚ ਦੇਖੇ ਦੋਨਾਂ ਮੈਚਾਂ ਵਿੱਚ ਹਾਨ ਅਬਦੁਲ ਕਯੂਮ ਖਾਨ ਸਾਹਿਬ ਦੀ ਬਲੱਡ ਲਾਈਨ ਲੜੀ ਟੌਪ ਲੜੀ ਹਾਂ ਜਿੱਤੀ ਹਾਂ ਕੋਈ ਨਹੀਂ ਜੀ ਜੀ ਜਿੱਤੀ ਕੋਈ ਨਹੀਂ ਹਾਂ ਜਿੱਤੀ ਨਹੀਂ ਜੀ ਇੱਕ ਹਾਰ ਗਿਆ ਇੱਕ ਹਾਰ ਗਿਆ 10 ਲੱਖੀ ਹਾਂਜੀ ਇਸ ਤਰ੍ਹਾਂ ਹੀ ਇਸ ਤਰ੍ਹਾਂ ਔਰ ਮੈਂ ਪਹਿਲਾਂ ਕਿਹਾ ਸੀ ਕਿ ਉਹ ਹਾਰ ਜਾਏਗਾ ਅੱਛਾ ਜੀ ਜੋੜੀ ਨਹੀਂ ਠੀਕ ਹੈ ਜੀ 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 ਕਹਿਣ ਦਾ ਮਕਸਦ ਹੈ ਕਿ ਬਹੁਤ ਸਾਰੀਆਂ ਜਿਹਦਾ ਜਾਨਵਰ ਚੰਗਾ ਲੜ ਜਾਏ ਮੈਦਾਨ ਦੇ ਵਿੱਚ ਉਹਦੀ ਆਪਣੀ ਬਲੱਡ ਲਾਈਨ ਹੈ ਉਹਦੀ ਆਪਣੀ ਬਲੱਡ ਲਾਈਨ ਹੈ ਬਿਲਕੁਲ ਇਹਨੂੰ ਮਿਸਗਾਈਡ ਮੈਂ ਨਹੀਂ ਲੋਕਾਂ ਨੂੰ ਕਰਨਾ ਜੀ ਕਿਆ ਬਾਤ ਸਰ ਬਹੁਤ ਕੀਮਤੀ ਜਾਨਵਰ ਤੁਹਾਡੇ ਕੋਲ ਮੈਨੂੰ ਇਧਰ ਉਧਰੋਂ ਉਹਨਾਂ ਦੀਆਂ ਕੀਮਤਾਂ ਦਾ ਵੀ ਪਤਾ ਲੱਗਿਆ ਸਰ ਸ਼ੌਕ ਤੇ ਇਸ਼ਕ ਇਹਦੇ ਚ ਕੀਮਤ ਨਹੀਂ ਦੇਖੀ ਜਾਂਦੀ ਸਰ ਇਹ ਸ਼ੌਕ ਕਦੋਂ ਦਾ ਤੁਹਾਨੂੰ ਪੀਰ ਸਾਹਿਬ ਕਿਧਰੇ ਜਾਨਵਰ ਤੁਸੀਂ ਪਤਾ ਲੱਗਾ ਤੁਹਾਨੂੰ ਜਾਨਵਰ ਕਦੇ ਸੁਣਿਆ ਜੇ ਮੈਂ ਕਿਸੇ ਵਟਸਐਪ ਗਰੁੱਪ ਜਾਂ ਕਿਸੇ ਜਗ੍ਹਾ ਤੇ ਮੇਰੇ ਜਾਨਵਰਾਂ ਦੀ ਕੀਮਤ ਦਾ ਮੈਂ ਗੱਲ ਕੀਤੀ ਹੋਵੇ ਨਹੀਂ ਕੀਤੀ ਜੀ ਕਿ ਮੈਂ ਇੰਨੇ ਦਾ ਖਰੀਦ ਲਿਆ ਇੰਨੇ ਦਾ ਕਰ ਲਿਆ ਇੰਨੇ ਦਾ ਹੋ ਗਿਆ ਅੱਜ ਤੱਕ ਕਿਧਰੇ ਗੱਲ ਆਈ ਹੋਵੇ ਤੁਹਾਡੀ ਜ਼ਬਾਨੀ ਨਹੀਂ ਆਈ ਨਹੀਂ ਆਈ ਜੀ ਬਾਹਰੋਂ ਲੋਕ ਆਪਣੀ ਕਿਆਸ ਰਾਈਆਂ ਜਾਂ ਦੂਸਰੇ ਬ੍ਰੋਕਰ ਹਜ਼ਰਾਤ ਆਪਣੇ ਜਾਨਵਰ ਵੇਚਣ ਵਾਸਤੇ ਦੂਸਰਿਆਂ ਨੂੰ ਝੂਠ ਸੱਚ ਬੋਲਦੇ ਰਹਿੰਦੇ ਨੇ ਉਹ ਅਲੱਗ ਗੱਲ ਹੈ ਉਹਨਾਂ ਦਾ ਆਪਣਾ ਰੁਜ਼ਗਾਰ ਹੈ ਇਹ ਅੱਛਾ ਨਹੀਂ ਲੱਗਦਾ ਜੀ ਜੀ ਕਿ ਜਾਨਵਰ ਦਾ ਤੁਸੀਂ ਬਾਅਦ ਵਿੱਚ ਰੇਟ ਦੱਸੋ ਜਾਨਵਰ ਦਾ ਮੁੱਲ ਹੀ ਨਹੀਂ ਹੁੰਦਾ ਅਗਰ ਅੱਛਾ ਲੜ ਜਾਏ ਕਿਆ ਬਾਤ ਲੱਭੇ ਲਈ ਉਹ
सरदार फवाद भाई ने बड़ी कीमती गल की थी कि चंगा जानवर लड़ जाए ओदा कोई मुल नहीं। क्या बात है। फिर तुसी किसे मेरे जानवर दा नाम देखिया होए कि मैं ओदा नाम रखिया होए एने लखिया ते एने लखिया? नहीं एदा नहीं है। ओ जानवर दी तोही ने। हो जी भाई। ओ जानवर दी मेरा किसे शिकारी नाल कोई इतराज नहीं, उन्हें नाम रखे ने, अच्छी गल है। जी जी। जानवर करदे भी शौक हो तुसी ते जानवर दे रुपईयां दे नाल नाम लिखदे हो? वफा करनी बर्दाश्त करते ने, मार खांदा ते तुसी उन्हां दा पैसे नाल तोलदे हो ना? हाय हाय। नहीं नहीं ज्यादती शिकार जी। बहुत अच्छी गल। फवाद भाई थोड़े डेरे ते कोई अच्छी ब्लड लैन दी फीमेल? जी मेरे को 5 to 6 फीमेल्स जिहड़ियां है ने अवेलेबल डेरे ते। डेरे ते अच्छी ब्लड लाइन दियां ते जिस टाइम वो ब्रीडिंग करनगियां उन्हां दे बच्चे लड़नगे मैदान दे विच आके अपना लोहा मनाणगे, फिर मैं गल करांगा। उहदे तों पहला मैं वैसे ही गल्लां करदा रहां ते कोई गल नहीं। सर थोड़े नजदीक पाकिस्तान च मैचा च जितने भी सालस सारे ही काबले एहतराम, थोड़े पसंदीदा सालस सिर्फ एक? सिर्फ एक? सिर्फ। वो कौन साहब? परवेज साहब पुठा शेर चौधरी, परवेज इकबाल पुठा शेर डडयाल मीरपुर आजाद कश्मीर, बानी पाकिस्तान कश्मीर पैंथर ग्रुप। क्या बहुत है जी, गुड। सर अंडरटेकर ने अज बहुत अच्छा रिजल्ट दिता। सर कदी दिल कीता ग्राउंड च के मैं आपू कुत्ता लड़ा वा? जी मैं उते सिर ते खड़ा होना वो आपू मैं तो शायद ही जानवर दी जगह लड़ना कोई नहीं हो रहा है तो अगे आपू की होंदा है? थापियां देनियां पट्टां दी मालिश करनी बिल्कुल आवाजां दे दियां विच। हां बिल्कुल गल के हौसला देईदा जानवर। ठीक ठीक बिल्कुल जानवर खड़ी दे हाथ विच। कई मेरीयां वीडियोस तुसीं देखी होणी। बहसियत पाकिस्तान दे ग्रुपां दे सदर तुहाडे सारे दोस्त है सर, कोई दो चार जिन्हां दी शौक शिकार दी सिलेक्शन बहुत अच्छी होवे? बाबा अमजद भट्ट साहब। हां पाक लाहौर ग्रुप जिंदाबाद। बाबा अमजद भट्ट साहब। वाह जी वाह जी वाह। परख शौक दी पूरी सिलेक्शन टॉप क्लास दी ए लैदा गल उहनां कोल 2-3-4 साल तो अपने कोल जानवर अच्छा उस लेवल दा नहीं आ रहा जिहड़ा लेवल लोरी दा सी। हो उहनां कोल आ नहीं रहा। किंग लोरी सी जी। ਉਹ ਦਲੇਰੀ ਨਾਲ ਲੜਾਉਂਦੇ ਨੇ, ਉਹ ਮੈਦਾਨ ਦੇ ਵਿੱਚ ਖੁਦ ਉੱਤੇ ਖੜੇ ਹੋ ਕੇ ਲੜਾਉਂਦੇ ਨੇ। ਦਲੇਰੀ ਐ ਨਹੀਂ, ਬਾਬਾ ਅਮਜਦ ਭੱਟ ਸਾਹਿਬ ਦੀ ਦਲੇਰੀ ਤੇ ਲੋਕਾਂ ਨੂੰ ਨਜ਼ਰ ਆ ਰਹੀ ਹੈ, ਲੇਕਿਨ ਬਾਬਾ ਅਮਜਦ ਭੱਟ ਸਾਹਿਬ ਹੋ ਸਕਦਾ ਆਪਣੀ 1.5 ਮੁਰੱਬਾ ਜ਼ਮੀਨ ਰਾਇਆ ਕੀਤੀ ਹੋਈ ਸ਼ੋਕ ਸ਼ਿਕਾਰ ਉੱਤੇ ਸਿਰ ਤੇ ਖਲੋ ਕੇ ਲੜਾਇਆ। ਕਿਆ ਬਾਤ! ਬਾਬਾ ਅਮਜਦ ਭੱਟ ਸਾਹਿਬ ਪੁਰਾਣੇ ਸ਼ਿਕਾਰੀਆਂ ਵਿੱਚੋਂ ਨੇ। ਬਾਬਾ ਅਮਜਦ ਭੱਟ ਸਾਹਿਬ ਨੂੰ ਵੀ ਗਰਾਊਂਡ ਦੇ ਵਿੱਚ ਮਾਮਲਾਤ ਫੇਸ ਕਰਨੇ ਪੈ ਸਕਦੇ ਨੇ, ਇੱਜ਼ਤ ਦੀ ਖਾਤਰ ਦੌੜਨਾ ਪੈ ਸਕਦਾ ਹੈ, ਉੱਥੇ 100 ਮਸਲੇ ਮਸਾਇਲ ਉੱਥੇ ਬੰਨੇ ਤੇ ਬਹਿਣਾ ਪੈਂਦਾ ਹੈ, ਉੱਥੇ ਤੱਕੇ ਲੱਗਦੇ ਨੇ, ਉੱਥੇ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਵੀ ਤੇ ਗਰਾਊਂਡ ਦੇ ਵਿੱਚ ਖੜੇ ਹੁੰਦੇ ਨੇ। ਕਿਆ ਬਾਤ! ਸਰ ਤੁਸੀਂ ਕਾਫੀ ਮੈਚ ਲੜਾਏ ਜੀ, ਕਿਹੜਾ ਐਸਾ ਮੈਚ ਹੈ ਜਿਹਦੇ ਵਿੱਚ ਬਹੁਤ ਚਸ ਆਈ? ਜੀ ਇਹ ਸਵਾਲ ਤੁਸੀਂ ਬਹੁਤ ਅੱਛਾ ਕੀਤਾ ਹੈ। ਜੀ ਭਾਈ ਉਹ ਸਵਾਲ ਤੁਹਾਡੇ ਦਾ ਜਵਾਬ ਮੈਂ ਇਸ ਤਰੀਕੇ ਨਾਲ ਦਿਆਂਗਾ ਕਿ ਮੈਂ ਇਤਨੇ ਮੈਚ ਇਤਨੇ ਸ਼ਾਰਟ ਪੀਰੀਅਡ ਚ ਲੜਾ ਤੇ ਔਰ ਮੈਂ ਵਿਨ ਕੀਤੇ ਔਰ ਮੇਰੇ ਜਾਨਵਰਾਂ 7-7 ਜਾਨਵਰ 8-8 ਜਾਨਵਰ ਇੱਕ ਮੈਚ ਚ ਲੜੇ, ਉਤਨੇ ਹੀ ਲੋਕ ਮੇਰੇ ਅਗੇਂਸਟ ਹੋਏ ਜਿਨ੍ਹਾਂ ਦੇ ਆ ਰਹੇ। ਮੋਸਟਲੀ ਸ਼ਿਕਾਰੀ ਮੇਰੇ ਅਗੇਂਸਟ ਹੈ ਕਿ ਉਹ ਦੋਨਾਂ ਦੇ ਜਾਨਵਰ ਮੇਰੇ ਤੋਂ ਆ ਰਹੇ, ਉਹਨਾਂ ਦਾ ਮੇਰਾ ਜ਼ਾਤੀ ਕੋਈ ਇਖਤਲਾਫ ਨਹੀਂ। ਉਹ ਫਿਰ ਇੱਕ ਪੂਰੀ ਲੌਬੀ ਬਣ ਜਾਂਦੀ ਵਟਸਐਪ ਗਰੁੱਪਾਂ ਵਿੱਚ, ਜਿੱਦਾਂ ਜਿੱਦਾਂ ਜਾਨਵਰ ਆ ਰਿਹਾ ਉਹਦੇ ਕੋਲੋਂ ਮੈਨੂੰ ਅੱਛੇ ਮੈਸੇਜ ਦੀ ਉਮੀਦ ਨਹੀਂ ਆਉਂਦੀ। ਮੈਂ ਤੇ ਜਿਨ੍ਹਾਂ ਦੇ ਕੋਲ ਮੇਰਾ ਜਾਨਵਰ ਆ ਰਿਹਾ ਮੈਂ ਤੇ ਉਹਨਾਂ ਦਾ ਹਮੇਸ਼ਾ ਰਿਸਪੈਕਟ ਹੀ ਕਰਾਂਗਾ। ਜੀ ਜੀ। ਉਹ ਸਾਰੀ ਲੌਬੀ ਇੱਕ ਬਣ ਜਾਂਦੀ, ਉਹ ਸਾਰੇ ਇਕੱਠੇ ਹੋ ਕੇ ਫਿਰ ਮੈਸੇਜ ਕਰਦੇ ਨੇ, ਉਹ ਸਾਰੇ ਇਕੱਠੇ ਹੋ ਕੇ ਛੋਟੀ ਛੋਟੀ ਗੱਲ ਨੂੰ ਨੈਗੇਟਿਵ ਲੈ ਕੇ ਜਾ ਕੇ ਕਰਦੇ ਨੇ, ਮੇਰੇ ਵਾਸਤੇ ਉਹ ਕਾਬਲੇ ਇਤਰਾਮ। ਸਰ ਬਹੁਤ ਪਿਆਰੇ ਬੇਲੀ ਜੀ ਕਸ਼ਮੀਰ ਤੋਂ ਆਏ, ਬੜਾ ਇੰਜੋਏ ਕਰਕੇ ਗਏ। ਸਰ ਕੁਛ ਬੜਾ ਪਿਆਰ ਨਾਲ ਤੁਹਾਨੂੰ ਕੁਛ ਬੋਲ ਰਹੇ ਸੀ,
ਤੁਹਾਡਾ ਨਾਂ ਲੈ ਰਹੇ ਸੀ ਪਿਆਰ ਨਾਲ। ਉਹ ਜੀ ਉਹ ਜਿਸ ਟਾਈਮ ਉਹਨਾਂ ਦਾ ਮੈਚ ਕਰਵਾਇਆ ਨਾ ਮੈਂ 10 ਲੱਖੀ ਵਾਲਾ ਜੀ, ਉਸ ਟਾਈਮ ਪਰਵੇਜ਼ ਸਾਹਿਬ ਨੇ ਉੱਥੇ ਮਾਈਕ ਦੇ ਵਿੱਚ ਕਿਹਾ ਜੀ ਅਸੀਂ ਤੁਹਾਨੂੰ ਅੱਜ ਖਿਤਾਬ ਦਿੰਦੇ ਹਾਂ ਪ੍ਰਿੰਸ ਆਫ ਸ਼ਿਕਾਰ ਦਾ। ਕਿਆ ਬਾਤ, ਸੀਨੀਅਰ ਸ਼ਿਕਾਰੀ ਨੇ ਜੀ ਜੋ ਅਲਫਾਜ਼ ਕਹਿਣ ਸਾਡੇ ਵਾਸਤੇ ਜੀ ਉਹ ਬਹੁਤ ਜਿਹੜਾ ਨਾ ਨੀਅਤ ਰੱਖਦੇ ਨੇ। ਸਰ ਬੜੀ ਆਨਰ ਹੈ ਤੁਹਾਡੀ ਜੀ। ਪਰਵੇਜ਼ ਭਾਈ ਪਾਕਿਸਤਾਨ ਦੇ ਬਹੁਤ ਸੀਨੀਅਰ ਮੋਸਟ ਸ਼ਿਕਾਰੀ, ਪਰਵੇਜ਼ ਭਾਈ ਦੇ ਅੰਕਲ ਨੇ ਪਾਕਿਸਤਾਨ ਚ ਇੱਕ ਸ਼ੌਕ ਸ਼ਿਕਾਰ ਦਾ ਇੱਕ ਬਹੁਤ ਬੜਾ ਨਾਂ ਕੁੱਤਾ ਹੋਇਆ ਰੰਗੜਾ ਵਾਲਾ। ਰੰਗੜਾ ਵਾਲੀ ਬਲੱਡ ਲੈਣ ਦੇ ਬੜੇ ਪਾਕਿਸਤਾਨ ਚ ਚਰਚੇ। 1990 ਚ ਚੌਧਰੀ ਪਰਵੇਜ਼ ਇਕਬਾਲ ਆਫ ਪੋਠਾ ਸ਼ੇਰ ਉਹਨਾਂ ਦੇ ਅੰਕਲ ਨੇ ਇਹ ਰੰਗੜਾ ਵਾਲਾ 1 ਲੱਖ ਰੁਪਏ ਦਾ 1990 ਚ ਖਰੀਦਿਆ ਸੀ। ਇੰਨੇ ਪੁਰਾਣੇ ਸ਼ਿਕਾਰੀ ਹੈ ਸਰ। ਉਹਨਾਂ ਨੇ ਦਿਲ ਨਾਲ ਤੁਹਾਨੂੰ ਮੁਹੱਬਤ ਦਾ ਇਜ਼ਹਾਰ ਕੀਤਾ ਜੀ। ਬਹੁਤ ਸ਼ੁਕਰੀਆ। ਅੱਲਾ ਤਾਲਾ ਕਸ਼ਮੀਰੀ ਭਾਈਆਂ ਨੂੰ ਕਸ਼ਮੀਰ ਪੈਂਥਰ ਗਰੁੱਪ ਨੂੰ ਖੁਸ਼ ਰੱਖੇ ਸਰ, ਤੁਹਾਨੂੰ ਵੀ ਅੱਲਾ ਖੁਸ਼ ਰੱਖੇ। ਮਜ਼ਾ ਆਇਆ, ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਅੱਜ ਕਲੀਅਰ ਹੋ ਗਈਆਂ। ਕੁਛ ਗਲਤ ਫਹਿਮੀਆਂ ਹੁੰਦੀਆਂ ਹੈ ਸ਼ੌਕ ਸ਼ਿਕਾਰ ਦੇ ਮਾਮਲਾ ਚ। ਕਿਸੇ ਦੇ ਕੋਲ ਆ ਕੇ ਬੈਠੋ, ਉਹਦੀ ਸੁਣੋ, ਉਹਨੂੰ ਸੁਣਾਓ, ਫਿਰ ਸਰ ਮਜ਼ਾ ਆਉਂਦਾ ਹੈ। ਸਰ ਮੇਰਾ ਬੜਾ ਦਿਲ ਸੀ, ਮੈਂ ਆਇਆ ਵੀ ਤੁਹਾਡੇ ਡੇਰੇ ਤੇ 2-3 ਦਫਾ। ਸਰ ਤੁਸੀਂ ਬਹੁਤ ਮਸਰੂਫ ਸੀ, ਟਾਈਮ ਨਾ ਦੇ ਸਕੇ। ਸਰ ਅੱਜ ਫਿਰ ਤੁਸੀਂ ਗਰਾਊਂਡ ਚ ਮੈਨੂੰ ਕਿਹਾ ਕਿ ਸ਼ਾਹ ਜੀ ਅੱਜ ਆਪਕੋ ਇੰਟਰਵਿਊ ਕਰਾਏਗੇ, ਇਹ ਆਪਕੀ ਮੁਹੱਬਤ ਹੈ। ਅੱਲਾ ਤਾਲਾ ਸਰ ਤੁਹਾਨੂੰ ਖੁਸ਼ ਰੱਖੇ। ਮਜ਼ਾ ਆ ਗਿਆ। ਸਰਦਾਰ ਫੁਆਦ ਗੁੱਜਰ ਜ਼ਿੰਦਾਬਾਦ, ਪਾਕਿਸਤਾਨ ਦਾ ਸ਼ੌਕ ਸ਼ਿਕਾਰ ਜ਼ਿੰਦਾਬਾਦ, ਤੇ ਪਾਕਿਸਤਾਨ ਜ਼ਿੰਦਾਬਾਦ।